ਜੇਕਰ ਤੁਹਾਡੇ ਬੱਚੇ ਨੂੰ ਵਾਰ-ਵਾਰ ਸਰਦੀ ਜ਼ੁਕਾਮ ਹੋ ਰਿਹਾ ਹੈ ਤਾਂ ਸਿਰਫ ਕਫ ਸਿਰਪ ਦੇ ਉੱਪਰ ਡਿਪੈਂਡ ਨਾ ਹੋਵੋ। ਬਹੁਤ ਸਾਰੇ ਪੇਰੈਂਟਸ ਨੂੰ ਲੱਗਦਾ ਹੈ ਕਿ ਸੀਜ਼ਨਲ ਚੇਂਜ ਹੀ ਇਹਦਾ ਕਾਰਨ ਹੈ, ਜਦੋਂ ਕਿ ਆਯੁਰਵੇਦ ਅਨੁਸਾਰ ਬੱਚੇ ਦੀ ਬਾਡੀ ਦੇ ਵਿੱਚ ਵਧਿਆ ਹੋਇਆ ਕਫ ਤੇ ਬੱਚੇ ਦੀ ਵੀਕ ਇਮਿਊਨਿਟੀ ਸਰਦੀ ਜ਼ੁਕਾਮ ਲਈ ਰਿਸਪੌਂਸੀਬਲ ਨੇ। ਇਹਨੂੰ ਠੀਕ ਕਿਵੇਂ ਕਰਨਾ ਹੈ? ਬੜੀ ਹੀ ਇੱਕ ਸਿੰਪਲ ਜੀ ਹੋਮ ਰੈਮੇਡੀ। 100 ਗ੍ਰਾਮ ਸ਼ਹਿਦ ਲੈ ਕੇ ਉਹਦੇ ਵਿੱਚ 20 ਗ੍ਰਾਮ ਪਿਸੀ ਹੋਈ ਕਾਲੀ ਮਿਰਚ ਤੇ 20 ਗ੍ਰਾਮ ਮੁਲੱਠੀ ਪਾਊਡਰ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਲੈਣਾ ਹੈ। ਇਸ ਮਿਕਸਚਰ ਵਿੱਚੋਂ 1 ਚਮਚ ਗਰਮ ਪਾਣੀ ਦੇ ਨਾਲ ਆਪਣੇ ਬੇਬੀ ਨੂੰ ਡੇਲੀ ਰਾਤ ਨੂੰ ਸੌਣ ਤੋਂ ਪਹਿਲਾਂ ਦੇਣਾ ਹੈ। ਤੁਸੀਂ 5 ਦਿਨ ਦੇ ਵਿੱਚ ਹੀ ਬੱਚੇ ਦੀ ਖਾਂਸੀ ਤੇ ਸਰਦੀ ਜ਼ੁਕਾਮ ਵਿੱਚ ਰਿਲੀਫ ਪਾਓਗੇ। ਜੇਕਰ ਲਗਾਤਾਰ ਕੁਝ ਦਿਨਾਂ ਤੋਂ ਜ਼ਿਆਦਾ ਖਾਂਸੀ ਜ਼ੁਕਾਮ ਚੱਲ ਰਿਹਾ ਹੈ ਤਾਂ ਆਪਣੇ ਨੀਅਰ ਬਾਈ ਡਾਕਟਰ ਨੂੰ ਵਿਜ਼ਿਟ ਜ਼ਰੂਰ ਕਰੋ। ਇਸ ਪ੍ਰੋਬਲਮ ਨੂੰ ਲਾਈਟਲੀ ਨਾ। ਥੈਂਕ ਯੂ, ਸਟੇ ਟਿਊਨਡ।